हाँ जी तो गाइस हुण चाचू आ चुके आ, स्पीड वेखो तुसीं इहदी हुण हौली कर लिया इहने, ते बाकी हुण दुकान ते चलदी आ ते टायर पवाउंदे आ। ते गाइस हुण दुकान ते पहुंच चुके आ ते ट्रैक्टर बैग लाउण लगा, टायर फिर विच रखणे आ, ते मैं मोटरसाइकल ते आया सी जसी। ਆਪਾਂ ਨਾ ਇੱਥੋਂ ਟਾਇਰ ਲੈਣੇ ਆ, ਪੌਣੇ ਕਿਤੇ ਹੋਰ ਆ, ਪੌਣੇ ਟਰੈਕਟਰ ਤੇ ਦੁਕਾਨ ਹੋਰ ਆ। ਆਹੋ ਹੋਈ ਆ ਕੀ ਬੈਗ ਜਸੀ ਕੁਰਸੀ ਇੱਧਰ ਕਰ ਦੇ, ਚਾਚੂ ਪਿੰਡੋਂ ਲੈ ਆਇਆ ਸੀ ਤੇ ਹੁਣ ਟਾਇਰ ਪਾਵਾਂਗੇ, ਬਾਕੀ ਤੁਸੀਂ ਦੇਖ ਲਓ। ਠੀਕ ਆ ਜੀ, ਇੱਥੇ ਮੈਂ ਟੇਪ ਕੀਤੀ ਸੀ ਘਰੇ, ਦੱਸੋ ਕਿੱਦਾਂ ਦੀ ਲੱਗਣ ਡੀ ਆ। ਮੈਨੂੰ ਤਾਂ ਬਹੁਤ ਵਧੀਆ ਲੱਗਣ ਡੀ, ਕਿਤੇ ਕੋਈ ਕੱਟ ਨਹੀਂ ਆ। ਅਤੇ ਇੱਥੇ ਕਰਾਉਣੀ ਆ ਆਪਾਂ, ਇਹ ਲੰਬਾ ਵਾ ਅਤੇ ਆਹ ਜਿੱਥੇ 855 ਲਿਖਿਆ ਇੱਥੇ ਲਿਖਾ ਦਾਂਗੇ ਰਸ਼ੀਅਨ ਟੈਂਕ। ਠੀਕ ਹੈ, ਬਾਕੀ ਕਰਾਉਂਦੇ ਹਾਂ ਅੱਜ ਕੰਮ। ਪਹਿਲਾਂ ਤਾਂ ਟਰੈਕਟਰ ਨੂੰ ਵਾਸ਼ ਵੀ ਕਰਾਉਣਾ ਟਾਇਰ ਟੂਰ ਪਾ ਕੇ। ਆ ਜਾਓ ਟਾਇਰ ਮੈਨੇ, ਠੀਕ ਆ ਠੀਕ। ਅਤੇ ਆਹ ਟਾਇਰ ਆ, ਆਹ ਜੇ ਵੇਖ ਲਓ, ਹੁਣ ਅਗਲੇ ਟਾਇਰ ਲਾਉਣ ਲੱਗੇ ਆ। ਚੜ੍ਹ ਕੇ ਗਿਆ ਬੰਦਾ, ਛੱਡ ਲੈ ਦੋਵੇਂ ਕੱਢਨੇ ਜੇ ਟਾਇਰ। ਚਾਚੂ ਚਾਚੂ ਪਾ ਦੇ ਟਾਇਰ, ਰੇਡੀਅਲ ਟਾਇਰ ਪਾ ਦੇ, ਜਾਉਂ ਡੀਅਲ ਤੇ ਜਹਾਜ਼ ਵਾਲੀ ਆ, ਇਹਨੂੰ ਪਾਤੇ ਤੇ ਇਹਨੂੰ ਖਲੀ ਮੋੜੂ ਆਣ ਕੇ। ਮੁੜਨ ਦੀ ਤਾਂ ਕੋਈ ਨਹੀਂ, ਪਰ ਦੂਜੇ ਹੀ ਪਾਉਣੇ ਆ, ਪੈ ਗਏ ਤੇ ਉੱਚਾ ਤੇ ਹੋ ਹੀ ਜਾਊ ਥੋੜ੍ਹਾ ਜਿਹਾ, ਬਾਹਰ ਕਢਾਉਣੇ ਰਿਮ ਉੱਦਾਂ ਹੀ ਪਿਛਲੇ, ਨਹੀਂ ਬਾਹਰ ਕਹਿਣਾ ਵਾ ਪਾਪਾ ਇਹਦੇ ਹੀ ਕਢਾ ਦਾਂਗੇ, ਬਾਕੀ ਵੇਖ ਲਾ। ਆਹ ਉਹ ਕਿੱਡਾ ਵੱਡਾ ਟੈਰੀ ਵਾਲ ਆ, ਤੇ ਉਹ ਦੂਜਾ ਤੇ ਕਿੱਡਾ ਨਿੱਕਾ ਆ, ਰਹਿ ਜਾਂਦਾ ਇਹਦੇ ਸਾਹਮਣੇ। ਆਹ ਚੀਜ਼ ਆ, ਬਾਕੀ ਵੇਖ ਲਓ ਉਹ ਜਾ ਭਰਾ ਵਾ, ਬਾਕੀ ਵੇਖ ਲਓ ਉਹ ਲੱਥ ਚੁੱਕੇ ਨੇ। ਤੇ ਤੁਹਾਨੂੰ ਉਹ ਟਾਇਰ ਦਿਖਾਉਂਦਾ ਵਾ ਜਿਹੜੇ ਅਸੀਂ ਬਦਲਾਉਣੇ ਆ, ਉਹ ਤਾਂ ਇਹਨਾਂ ਸਾਹਮਣੇ ਬੱਚੇ ਲੱਭਦੇ ਆ, ਕਿੰਨੇ ਨਿੱਕੇ ਜੇ ਘੱਸ ਗਏ ਹੈ ਨਾ ਆਹ ਵਾਲੇ ਟਾਇਰ, ਆਹ ਵੇਖੋ ਕਿੰਨੇ ਨਿੱਕੇ ਜੇ ਆ, ਆਹ ਵੀ ਘੱਸ ਚੁੱਕੇ ਆ। ਬਾਕੀ ਹੁਣ ਜਾਂਦੇ ਹਾਂ ਸ਼ੋਪ 'ਤੇ, ਤੁਹਾਨੂੰ ਦਿਖਾਉਂਦੇ ਹਾਂ ਪਾਉਣ ਲੱਗਿਆਂ, ਚਲੋ। ਬਾਕੀ ਗਾਈ ਹੁਣ ਪਹੁੰਚ ਚੁੱਕੇ ਹਾਂ ਸ਼ੋਪ 'ਤੇ, ਅਤੇ ਹੁਣ ਬਦਲਾਉਂਦੇ ਹਾਂ, ਅਤੇ ਆਹ ਬਕਸਾ ਬਦਲਾਉਣਾ ਵਾ, ਮਤਲਬ ਬਕਸੇ ਨਹੀਂ ਮਤਲਬ ਡੈੱਕ ਹੀ ਨਵਾਂ ਲਵਾਉਣਾ ਵਾ, ਪਰ ਉਹ ਗੰਨਾ ਸੁੱਟਣ ਤੋਂ ਬਾਅਦ, ਕਿਉਂਕਿ ਯੂ ਜਿਹੜੀ ਆ ਨਾ ਉਹ ਛਤੜੀ ਦੇ ਹਿਸਾਬ ਨਾਲ ਐਡਜਸਟ ਕਰਾਉਣੀ ਆ ਥੋੜ੍ਹੀ ਜਿਹੀ। ਇਹਦੇ 'ਤੇ ਆਪਾਂ ਫੈਬਰ ਦੀ ਨਹੀਂ ਲਵਾਵਾਂਗੇ, ਸ਼ਾਇਦ ਲਵਾਉਣੀ ਕਿਉਂਕਿ ਸਾਡੇ ਪੈਲੀ ਵਿੱਚ ਟਾਵਰ ਆ ਤਾਂ ਕਰਕੇ। ਬਾਕੀ ਤੁਸੀਂ ਵੇਖ ਲਓ ਟਾਇਰ ਲਾਤੇ ਆ, ਦੋ ਅਗਲੇ ਉਹ ਪਏ ਆ, ਪਿਛਲੇ ਆ ਵਾ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਪਾਉਣ ਲੱਗਿਆਂ। ਗਾਈ ਸਟਾਪਾ ਆਪਾਂ ਉੱਥੇ ਲਾਤਾ ਛੋਟੀ ਟਰਾਲੀ, ਅਤੇ ਹੁਣ ਆਪਾਂ ਟਰੈਕਟਰ ਇੱਥੇ ਬੈਕ ਕਰਕੇ ਲਾਉਂਦੇ ਜਿੱਥੇ ਕਹਿੰਦੇ ਆ ਟਾਇਰ ਖੋਲ੍ਹਣੇ ਆ, ਠੀਕ ਆ। ਬਾਕੀ ਆ ਜਾਓ, ਅਤੇ ਹੁਣ ਜੈਕ ਲੱਗਣ ਡਿਆ ਗਾਈ, ਚਲੋ ਜੀ ਆਹ ਟਾਇਰ ਤੇ ਗਿਆ ਚੱਕਿਆ, ਲੱਗ ਪਿਆ ਇਹ ਘੁੰਮਣ ਵਿੱਚ। ਬਾਕੀ ਵੇਖ ਲਓ ਜੈਕ ਲੱਗ ਚੁੱਕੇ ਆ, ਅਤੇ ਹੁਣ ਇਹਦੇ ਨਟ ਖੋਲ੍ਹਾਂਗੇ ਅਤੇ ਦਿਖਾਉਂਦੇ ਤੁਹਾਨੂੰ, ਅਤੇ ਹੁਣ ਹਵਾ ਕੱਢਣ ਲੱਗੇ ਜੇ। ਅਤੇ ਹੁਣ ਰਿਮ ਕੱਢ ਰਹੇ ਆ ਥੋੜ੍ਹਾ ਮਾਰ ਮਾਰ ਕੇ, ਆਵਾਜ਼ ਕਿਤੇ ਬਹੁਤੀ ਜ਼ਿਆਦਾ,
अगले टायर आ वेखो ते नवे किथे पए आ अच्छा नवे ओ थे ओ मगर पए जे ओ थे ए आ चाचू आ किने नंबर दे अगले ओ 6 6 6 16 ते ओ पैणे 7 50 दे बाकी दिखाउने आ तानू ओ 7 नंबर दे पैणे यार अगले पिछले 16 दे नहीं पाए क्योंकि इंजन दी खिचाई घट जांदी है थोड़ी जी तां करके बाकी हूँ पहला निकल जाए तो फिर तुम दिखाने तो टायर खोल ही चलिया लगभग वो वाला डेंटा पकड़ा देना अज वेख लो बाकी चलो निकलता हूँ तो हाँ वेखो भाई हूँ टायर बहर आ चुके योजा लगन दिया अंदर हूँ थल चकन गए तो वो तो करे अंदर वो जंगल जहा वेखो भाई किन्ना जहा ओ झूल पूर रश दा टाइम लैप्स देखो लाउन दी यार देखो गाइस क्या हो जा लगता है इनको घुमा हां घूम जा आहो रेल दी पटरी ते मैं कह मैं फिर पटरी ते ही जाऊं आ जंगल जा करना देखी किना चिर कम दे ਉਹ ਚੇਰ ਕੰਬ ਦੇ ਹੁਣ ਰੇਮ ਤੋਂ ਮਾੜਾ ਮੋਟਾ ਜਿਹੜਾ ਲਾਉਣ ਗਿਆ ਤੇ ਗਾਇਸ ਨਵਾਂ ਟਾਇਰ ਚੜਨਗੇ ਹੁਣ ਨਵਾਂ ਟਾਇਰ ਚੜਨਗੇ ਤੇ ਹੁਣ ਗਾਇਸ ਇੱਕ ਟਾਇਰ ਚੜ ਚੁੱਕਿਆ ਹੁਣ ਗਾਈਜ਼ ਇੱਕ ਟਾਇਰ ਚੜ ਚੁੱਕਿਆ ਤੇ ਪੁਰਾਣੇ ਟਾਇਰ ਤੇ ਨਵੇਂ 'ਚ ਫਰਕ ਵੇਖੋ ਤੇ ਹਾਂਜੀ ਤੇ ਗਾਈਜ਼ ਹੁਣ ਦੂਜਾ ਟਾਇਰ ਖੋਲ ਚੁੱਕਿਆ ਤੇ ਹੁਣ ਬਸ ਪੈਣਾ ਵਾ ਨਵਾਂ ਤੇ ਗਾਈਜ਼ ਆਹ ਵਾਲਾ ਹੁਣ ਚਿੱਪ ਕੱਟ ਲੱਗੇ ਗਾਈਜ਼ ਮੈਂ ਕਹਿੰਦੇ ਰੋਟੀ ਖਾਣ ਗਿਆ ਸੀ ਤੇ ਆਹ ਟਾਇਰ ਪੈ ਚੁੱਕਿਆ ਹੁਣ ਅਗਲੇ ਪਾਉਣ ਲੱਗੇ ਆ ਪਹਿਲਾਂ ਲੈਫਟ ਸਾਈਡ ਵਾਲਾ ਪਾਊਗਾ ਦੋਨੇ ਹਵਾ ਕੱਢ ਰਹੇ ਪਹਿਲਾਂ ਇਹਦੀ ਤੇ ਗੱਲ ਹੁਣ ਅਗਲਾ ਵੀ ਟਾਇਰ ਚੜ ਚੁੱਕਿਆ ਫਰਕ ਵੇਖੋ ਤੁਸੀਂ ਟਾਇਰਾਂ 'ਚ ਤੇ ਗੱਲ ਹੁਣ ਕੰਮ ਡਨ ਹੋ ਚੁੱਕਿਆ ਸਾਰੇ ਟਾਇਰ ਪੈ ਚੁੱਕੇ ਟਾਇਰ ਦਾ ਫਰਕ ਵੇਖੋ ਤੁਸੀਂ ਅਗਲੇ ਦਾ ਗਾਈਜ਼ ਹੁਣ ਕੰਮ ਹੋ ਗਿਆ ਹੁਣ ਆਪਾਂ ਚੱਲੇ ਹਾਂ ਤੇ ਹੁਣ ਲਾਈਟਿੰਗ ਦਾ ਕੰਮ ਹੋਣਾ ਇਹਦੇ ਤੇ ਜਿੱਦਾਂ ਮਗਰਲੀ ਲਾਈਟ ਟੁੱਟੀ ਆ ਉਹ ਜਾਂਦਿਆਂ ਨੇ ਜੁੜੀ ਸੀ ਹੁਣੇ ਟੁੱਟੀ ਆ ਉਹ ਕਰਵਾਉਣੀ ਆ ਮਤਲਬ ਥੋੜ੍ਹਾ ਉਹਦਾ ਕੰਮ ਹੁਣ ਹੋਣਾ ਤੇ ਉਹ ਵੀ ਦਿਖਾਉਂਦੇ ਆ ਬਾਕੀਆਂ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਲੁੱਕ ਵੇਖੋ ਤੁਸੀਂ ਟਾਪਾ ਮਾਉਣੇ ਆ ਗਾਈਜ਼ ਆ ਗਏ ਉਹ ਵੀ ਮੈਂ ਪਹਿਲਾਂ ਆ ਗਿਆ ਸੀ ਮੈਂ ਉਹਨਾਂ ਨਾਲ ਟਰੈਕਟਰ ਦੀ ਅੱਜ ਨਾ ਆ ਪੁਰਾਣੇ ਟਾਇਰ ਆ ਠੀਕ ਆ ਨਵੇਂ ਚੜ ਚੁੱਕੇ ਤੇ ਉੱਤੇ ਜੱਸੀ ਪਾ ਬੈਠਾ ਤੁਸੀਂ ਲੁੱਕ ਚੈੱਕ ਕਰੋ ਟਰੈਕਟਰ ਦੀ ਝੋਟਾ ਲੱਗਦਾ ਪੂਰਾ ਖਲੋਤੇ ਦਾ ਨਹੀਂ ਮਰੋੜੀ ਦਾ ਸਟੀਅਰਿੰਗ ਅਗਲਾ ਬਾਕੀ ਆ ਜਾਓ ਤੇ ਗਾਈਜ਼ ਹੁਣ ਲਾਈਟਿੰਗ ਦਾ ਕੰਮ ਚੱਲ ਰਿਹਾ
ਗੰਦੀਆਂ ਤੇ ਬਾਹਰੋਂ ਤੇ ਚੱਲ ਕੋਈ ਨਾ ਪਰ ਅੰਦਰੋਂ ਗੰਦੀਆਂ ਤੇ ਸੋ ਇਸ ਕਰਕੇ ਧੋਣਾ ਆ ਆ ਜਾਓ ਫਿਰ ਇਹਨਾਂ ਨੂੰ ਧੋ ਦਈਏ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮੈਂ ਸਾਰੀਆਂ ਲੱਟਾਂ ਸਾਫ਼ ਕਰਦੀ ਹਾਂ ਤੇ ਹੁਣ ਆਪਾਂ ਚੱਲ ਸਾਰਾ ਕੰਮ ਡਨ ਹੋ ਚੁੱਕਿਆ ਚਾਚੂ ਚਲਾਈ ਲਾਈਟਾਂ ਤੇ ਗਾਈਸ ਹੁਣ ਆਪਾਂ ਟਾਇਰ ਥੱਲੇ ਕਰਦੇ ਪਏ ਹਾਂ ਜਿਹੜੇ ਲਾਏ ਸੀ ਬਾਕੀ ਆਹ ਵੇਖ ਲਓ ਇੱਕ ਵਾਰੀ ਮੈਂ ਤੁਹਾਨੂੰ ਓਵਰਆਲ ਲੁੱਕ ਚੈੱਕ ਕਰਾ ਦਿੰਦਾ ਟਰੈਕਟਰ ਦੀ ਇਹ 'ਚ ਕੀ ਅਸੀਂ ਲਵਾਇਆ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਅਦ 'ਚ ਔਨ ਕਰਾਂਗੇ ਠੀਕ ਆ ਸ਼ੁਰੂ ਤੋਂ ਹੀ ਇਹਦੇ ਇੱਕ ਜਾਲੀ ਵਿੱਚ ਲਾਈਟਾਂ ਲੱਗੀਆਂ ਆਹ ਟਾਇਰ ਨਵੇਂ ਪਏ ਤੁਹਾਨੂੰ ਪਤਾ ਮਗਰਲੇ ਵੀ ਨਵੇਂ ਪਏ ਟਾਇਰ ਇੱਥੇ ਲਾਈਟਾਂ ਲੱਗੀਆਂ ਵਾ ਠੀਕ ਆ ਬਾਕੀ ਆਹ ਸੁੱਚ ਨਵਾਂ ਪਿਆ ਆਹ ਵੀ ਨਵਾਂ ਪਿਆ ਅਤੇ ਆਹ ਟਿਊਬਾਂ ਚੇਂਜ ਕਰਾਈਆਂ ਇਹਦੇ ਵਿੱਚੋਂ ਇੰਡੀਕੇਟਰ ਅੱਗੇ ਚੱਲਦੇ ਨਹੀਂ ਉਹ ਵੀ ਚਲਵਾਤੇ ਆ ਹੁਣ ਅਤੇ ਆਹ ਜਿਹੜੀ ਲਾਈਟ ਆ ਇਹਦਾ ਆਪਾਂ ਗਲਾਸ ਚੇਂਜ ਕਰਵਾਇਆ ਟੁੱਟ ਗਿਆ ਸੀ ਅਤੇ ਹੋਰ ਤੁਹਾਨੂੰ ਦਿਖਾਉਂਦਾ ਅੱਗੇ ਜਾ ਕੇ ਅਤੇ ਆਹ ਲਾਈਟ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਇਹ ਲੱਥ ਗਈ ਸੀ ਅਤੇ ਇਹ ਵੀ ਚੇਂਜ ਕਰਾਈ ਆ ਇੱਥੇ ਜਿਹੜਾ ਡੈਂਟ ਸੀ ਉਹ ਕਢਵਾਤਾ ਅਤੇ ਆਹ ਟਾਇਰ ਆ ਇੱਥੇ ਜਿਵੇਂ ਕਿ ਦੇਖ ਸਕਦੇ ਹੋ ਇੱਥੇ ਵੀ ਲਾਈਟਾਂ ਕਰਵਾਈਆਂ ਮੈਂ ਤੁਹਾਨੂੰ ਚਲਾ ਕੇ ਦਿਖਾਉਂਦਾ ਹੁਣ ਆਹ ਜਗਦੀਆਂ ਅਤੇ ਜਗਦੇ ਇੰਡੀਕੇਟਰ ਆਹ ਵੇਖ ਲਓ ਆਹ ਲਾਈਟ ਇੱਥੇ ਸ਼ੋਅ 'ਚ ਆ ਅਤੇ ਉਹ ਇੰਡੀਕੇਟਰ ਉਹ ਵੀ ਵਾਈਟ ਲਾਈਟ ਆ ਅੱਗੇ ਬਲਿਊ ਸੀ ਅਤੇ ਹੁਣ ਜਾਲੀ 'ਚ ਵੀ ਹੁਣ ਲੋ ਬਣ ਰਹੀ ਆ ਵੇਖੋ ਅੱਗੇ ਨੇਰਾ ਨਹੀਂ ਸੀ ਇੰਨਾ ਤਾਂ ਨਹੀਂ ਸੀ ਇੱਧਰ ਵੀ ਉਨੀ ਲਾਈਟ ਹੈ ਅਤੇ ਆਹ ਵਾਈਟ ਕਲਰ ਦੀ ਲਾਈਟ ਆ ਆਹ ਵੀ ਲਾਈਟ ਜਗਾ ਕੇ ਦਿਖਾ ਦਿੰਦਾ ਹੁਣ ਆਹ ਅਸੀਂ ਕੁਛ ਅੱਜ ਕਰਾਇਆ ਠੀਕ ਹੈ ਅਤੇ ਹੁਣ ਚਾਚੂ ਚੱਲੇ ਆ ਘਰੇ ਟਰੈਕਟਰ ਲੈ ਕੇ ਪਹਿਲਾਂ ਤੇਲ ਭਰਾਊਗਾ ਪੰਪ ਤੋਂ ਉਹਦੇ ਹੱਥ 'ਚ ਫੜਾ ਦੇ ਕਾਪੀਰਾਈਟ ਦਵਾਓਗੇ ਪਤੰਦਰਾਂ ਤੁਸੀਂ ਕਿ ਹੁਣ ਚੱਲਿਆ ਹੈ ਬੇਠਵਾਂ ਵਾਲੇ ਪੰਪ 'ਤੇ ਅਤੇ ਲੁੱਕ ਚੈੱਕ ਕਰੋ ਯਾਰ ਕਿੱਡੀ ਸੋਹਣੀ ਲੱਗਣ ਡੀ ਆ ਓਕੇ ਚਲੋ ਹੁਣ ਜਿੱਦਾਂ ਪਿੰਡ ਆਵਾਂਗੇ ਤੁਹਾਨੂੰ ਦਿਖਾਵਾਂਗੇ ਅਤੇ ਚਲੋ ਅਤੇ ਗਾਈਸ ਅੱਜ ਦੇ ਵਲੋਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਹੋਪ ਕਰਦਾ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ ਅਤੇ ਜੇ ਵਧੀਆ ਲੱਗਿਆ ਲਾਈਕ ਕਰਿਓ ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਏ ਨਿਸ਼ਾਨ।